साहब वाहेगुरु जी फतेह जी। प्रोफेसर मैं थोड़े पहला दो एक नुकता होर गल करनी चाहवागा कि विसाख लफज जड़ा है वह साढ़े नाल कितों जुड़िया होया, इहदी बैकग्राउंड की है। तो गुरु गोबिंद सिंह साहब तो पहला उस नुकते नूं विचारना जरूरी है, क्योंकि आम तौर पर साढ़े लोग इस नूं वाढ़ियां दे नाल जोड़दे हन, या पहली विसाख विसाख महीना जिहड़ा है वो जोड़ते हैं, क्योंकि पंजाब जिहड़ा कैलेंडर है वह तो चेत्र की पहली तो शुरू होंदा, बंगाल में विसाख की पहली तो शुरू होंदा। तो इहदा पिछोकड़ की है, क्योंकि बंगाली जिहड़े ने शिव की पूजा करते हैं, तो विष्णु का दूसरा नाम जिहड़ा है वह वै भी है, वै वै तो लैके शुरू होंदा है। तो इहदी पिछोकड़ जिहड़ा ब्राह्मण उहदे नाल जोड़ते हैं। तो विसाख जिहड़ा इसका मतलब यह होंदा भी शाखा वै जमा शाख दोनों लफजा का मेल है। वह हुंदा सुक जाना, खुश्क हो जाना, निडाल हो जाना, मुरझा जाना, खत्म हो जाना। तो जो शाखा जिहड़ी है मुरझा जाती है, मतलब सुक जाती है गर्मी दे नाल, ते इस तरह फसलां जिहड़ियां ने वो पक जांदियां, खाली हो जान, उत्थों ये जुड़िया ते विसाख लफज बनिया है। पर सिख धर्म का विसाखी दे नाल संबंध जिहड़ा है वो पहली विसाख का आम तौर पर गुरु गोबिंद सिंह साहिब वल्लों खालसा प्रगट करन दे नाल जोड़िया जाता है। पर विसाखी का जिहड़ा मनाया जाना है ये गुरु गोबिंद सिंह साहब तो काफ़ी पहलों का है। साढ़े कोल हिस्टरी विच मिसाल है कि डल्ला एक पिंड है, हुण तां पिंड बन गया, पहलां किसे जमाने च बड़ी वड्डी जगह होंदी सी, कई इस तरह पंजाब दे जिहड़े कस्बे सन हुण पिंड बन गए ने, जिद्दां बजवाड़ा हुशियारपुर दे कोल बड़ा वड्डा शहर होया करदा सीगा, माछीवाड़ा जिहड़ा एडा वड्डा शहर सी, जिहड़ा लाहौर ते दिल्ली दे विचकार सब तों वड्डा शहर माछीवाड़ा होया करदा सी। सो इस तरह डल्ला भी बड़ा वड्डा शहर सी, ते उत्थों दे इक भाई पारो परमहंस हुंदे सन, उन्होंने गुरु अमरदास साहब कोल जा के जदों बेनती कीती भी हुण संगतां बहुत ज़्यादा ने सारे पासे, इन्हां नूं साल विच इक दो वारी कट्ठे करिया करिए, तां गुरु साहब ने उस वेले माघी विसाखी और कत्तक दे विच आ के जिहड़ा ये तीन दिन मनाउणे शुरू कर दित्ते सन। तो इन्हां तिन्नां दिनां दा पिछोकड़ इह सी कि बहुते लोकां नूं पता हुंदा सीगा कि मौसम कदों बदल रहे हैं, और उहदा इह मतलब नहीं सीगा कोई विसाखी का कोई महत्व सी, माघी का कोई महत्व सी, कत्तक का या दिवाली का या पूर्णमाशी का कोई महत्व सी। तो वह इस कैलेंडर से डायरिया नहीं होंगे सन, तो इस दिन ये इस करके चुने सन, तो इन दिनों से समागम होया करते सन। समागम की धार्मिक इंपोर्टेंस नहीं सी, बल्कि यह सी कि कैलेंडर की आसानी करके तो मौसम के बदलने नाल लोग जोड़े सन वो इकट्ठे हो सकया करते सन। ये तो सी इस विसाख दे या होर त्यौहार मनाउण दा मकसद, वरना सिखी च विसाखी दिवाली माघी की कोई अहमियत नहीं है, कोई संबंध नहीं, ना धार्मिक है ते ना इहदा तवारीख दे नाल कोई फलसफे दे नाल कोई संबंध है। दूसरी गल तुसीं जिहड़ी कही है कि यह आम तौर पर कहा जाता भी गुरु गोबिंद सिंह साहब ने कोई नवा पंथ चलाया, दरअसल ये गल गलत है, क्योंकि असीं ये कहने कि जोग सोई जुगत साई, गुरु साहब एक सिर्फ दे ही अलग सन, बाकी सारा उन्हों का फलसफा, उन्हों की सोच, उन्हों का ज्ञान, उन्हों की रूह और यह सारा एको सी, जो गुरु नानक साहब ने कहा उही जिहड़ा है, बाकी गुरुआ ने उस नूं प्रमोट किया या उस दियां कोई जिहड़ियां इस तरह दी चीज़ां जिहड़ियां नहीं किसी नूं स्पष्ट सन वह दसियां होणगियां, गुरु नानक साहब की फिलोसफी की ही उन्होंने सारे ने व्याख्या की है, तो उही जिहड़ियां इंस्टीट्यूशन ने संस्थावां ने वह उन्होंने बनाईयां जिहड़ी गुरु नानक साहब ने कहा सी। गुरु नानक साहब का सचियार ते गुरु हरगोबिंद साहब का जिहड़ा अकाल पुरख नूं मनण वाला, अकाल तख्त नूं मनण वाला, ते गुरु गोबिंद सिंह साहब का खालसा इको ही गल है, तिन्हां विच कोई फर्क नहीं, सचियार भी उही है, अकाल तख्त की प्रजा भी उही है, ते खालसा भी उही है। सो गुरु साहब ने कोई नवी फिलोसफी नहीं दिती, बल्कि सिखां नूं एक जामा एक सरूप ऐसा दिता सी जिहदे नाल सारी दुनिया सिखां की पछाण हो सकिया करे। हाँ जी देखो गल है, मैं फिर उस पासे वल जाना चाहवांगा भी जो गुरु तेग बहादुर साहब की शहीदी हुई है, तो उस तो बाद गुरु साहब ने सिखा नूं कहा भी
ਮੌਕਾ ਆ ਗਿਆ ਹੈ ਵੀ ਹੁਣ ਸਾਨੂੰ ਇੱਕ ਹਥਿਆਰਬੰਦ ਟੱਕਰ ਲੈਣੀ ਪੈਣੀ ਹੈ, ਜਿਹੜੀ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਲਈ ਸੀ, ਗੁਰੂ ਨਾਨਕ ਸਾਹਿਬ ਨੇ ਕਲਮ ਨਾਲ ਲਈ, ਗੁਰੂ ਹਰਗੋਬਿੰਦ ਸਾਹਿਬ ਨੇ ਤਲਵਾਰ ਨਾਲ ਲਈ। ਗੱਲ ਉਹੀ ਸੀ, ਸਟਰਗਲ ਉਹੀ ਸੀ, ਜਦੋ ਜਦ ਉਹੀ ਸੀ, ਐਕਸ਼ਨ ਉਹੀ ਸੀ। ਤੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਨਾਲ ਹੀ ਐਲਾਨ ਕੀਤਾ ਵੀ ਸਿੱਖਾਂ ਦਾ ਸਰੂਪ ਵੀ ਜਿਹੜਾ ਹੈ ਦੂਰੋਂ ਨਜ਼ਰ ਆ ਜਾਇਆ ਕਰੇਗਾ। ਇਸ ਕਰਕੇ ਸਿੱਖਾਂ ਨੂੰ ਜਿਹੜੇ ਸਨ ਇਹ ਪੰਜ ਕਕਾਰ ਦਿੱਤੇ ਗਏ ਸਨ। ਅਤੇ ਜਿਹੜਾ ਖਾਲਸਾ ਪ੍ਰਗਟ ਕਰਨ ਵਾਲੀ ਗੱਲ ਸੀ ਵੀ ਉਹਦੇ 'ਚ ਵੀ ਸਿੱਖਾਂ ਨੇ ਬਾਕੀਆਂ ਨਾਲੋਂ ਦੁਨੀਆਂ ਨਾਲੋਂ ਨਿਆਰਾ ਹੋਣਾ ਹੈ। ਨਿਆਰਾ ਦਾ ਮਤਲਬ ਇਹ ਹੈ ਵੀ ਬਿਲਕੁਲ ਵਿਲੱਖਣ ਹੋਵੇ, ਲਾਸਾਨੀ ਹੋਵੇ, ਅਲੱਗ ਹੋਵੇ, ਉਹਦੀ ਸਿਰਫ ਫਿਲੋਸਫੀ ਹੀ ਨਹੀਂ ਪਛਾਣ ਵੀ ਅਲੱਗ ਹੋਵੇ। ਤੋ ਜਿਹੜਾ ਇਹ ਸਰੂਪ ਦਿੱਤਾ ਗਿਆ ਸੀ ਕੇਸ ਦਾੜੀ ਅਤੇ ਦਸਤਾਰ ਦਾ ਔਰ ਕਕਾਰਾਂ ਦਾ, ਕੜੇ ਦਾ, ਕੰਘਾ, ਕਿਰਪਾਨ, ਇਹ ਕਛਹਿਰਾ, ਇਹ ਸਾਰੇ ਦੇ ਸਾਰੇ ਜਿਹੜੇ ਕਕਾਰ ਸਨ ਇਹ ਇਸੇ ਕਰਕੇ ਦਿੱਤੇ ਗਏ ਸਨ ਵੀ ਸਿੱਖ ਦੀ ਪਛਾਣ ਅਲੱਗ ਹੋਵੇ, ਤਾਂ ਜੋ ਸਿੱਖ ਹਜ਼ਾਰਾਂ ਲੱਖਾਂ ਦੇ ਵਿੱਚ ਦੂਰੋਂ ਹੀ ਪਛਾਣਿਆ ਜਾ ਸਕੇ। ਔਰ ਇਹ ਜਿਹੜੀ ਪਛਾਣ ਹੈ ਸਿੱਖ ਨੂੰ ਦੁਨੀਆਂ ਦੀ ਸਾਰੀ ਲੋਕਾਈ ਦੇ ਬਾਕੀ ਸਾਰੇ ਧਰਮਾਂ ਤੋਂ ਅਲੱਗ ਪਛਾਣ ਦਿੰਦੀ ਹੈ ਕਿ ਜੇ ਦੇਖਣਾ ਹੋਵੇ ਤਾਂ ਦੁਨੀਆਂ 'ਚ ਦੋ ਹਿੱਸੇ ਬਣਦੇ ਹਨ, ਇੱਕ ਸਿੱਖ ਦਸਤਾਰ ਵਾਲਾ, ਕੇਸਾਂ ਵਾਲਾ, ਅਤੇ ਦੂਸਰਾ ਜਿਹੜਾ ਬਿਨਾਂ ਕੇਸਾਂ ਦਸਤਾਰ ਤੋਂ। ਉਹਦੇ 'ਚ ਤੁਹਾਨੂੰ ਪੁੱਛਣਾ ਪਏਗਾ ਵੀ ਤੇਰਾ ਧਰਮ ਕੀ ਹੈ, ਤੇਰੀ ਜ਼ਾਤ ਕੀ, ਤੇਰਾ ਇਲਾਕਾ ਕੀ ਹੈ, ਤੇਰੀ ਸੋਚ ਕੀ ਹੈ। ਸਿੱਖ ਨੂੰ ਦੂਰੋਂ ਵੇਖ ਕੇ ਉਸਦੀ ਸ਼ਨਾਖਤ ਹੋ ਜਾਏਗੀ ਵੀ ਉਹਦਾ ਧਰਮ ਕੀ, ਫਿਲੋਸਫੀ ਕੀ ਹੈ, ਉਹਦੀ ਸ਼ਖਸੀਅਤ ਕੀ ਹੈ, ਉਹਦੇ ਕਾਰਨਾਮੇ ਕੀ ਨੇ, ਉਹ ਕਿਸ ਗੱਲ 'ਤੇ ਖੜਾ ਹੋਵੇਗਾ। ਗੁਰੂ ਗੋਬਿੰਦ ਸਾਹਿਬ ਨੇ ਇੱਕ ਵਿਲੱਖਣਤਾ ਭਰਨ ਲਈ, ਲਾਸਾਨੀਪਨ ਭਰਨ ਵਾਸਤੇ ਦੁਨੀਆਂ 'ਚ ਇੱਕ ਜਿਹਨੂੰ ਅਸੀਂ ਸੁਪਰਮੈਨ ਦਾ ਕਾਨਸੈਪਟ ਕਹਿੰਦੇ ਹਾਂ, ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਸਚਿਆਰ ਦਾ ਕਾਨਸੈਪਟ ਦਿੱਤਾ ਸੀ, ਇਸ ਤਰ੍ਹਾਂ ਦਾ ਕਾਨਸੈਪਟ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਸੀ। ਬਾਕੀ ਜੇ ਇਹ ਕਿਹਾ ਜਾਵੇ ਕਿ ਗੁਰੂ ਗੋਬਿੰਦ ਸਾਹਿਬ ਨੇ ਕੋਈ ਅਲੱਗ ਚੀਜ਼ ਗੁਰੂ ਨਾਨਕ ਸਾਹਿਬ ਤੋਂ ਦਿੱਤੀ ਹੈ ਤਾਂ ਮੈਂ ਸਮਝਣਾ ਇਹ ਬੇਸਮਝੀ ਵੀ ਹੈ ਅਤੇ ਗੁਰੂ ਨਾਨਕ ਸਾਹਿਬ ਨਾਲ ਅਤੇ ਦਸਮ ਪਾਤਸ਼ਾਹ ਨਾਲ ਜ਼ਿਆਦਤੀ ਵੀ ਹੈ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਜੋਤ ਸਾਈ, ਜੋਤ ਹੋਈ ਜੁਗਤ ਸਾਈ, ਸ਼ਾਹ ਫਿਰ ਪਲਟੀ, ਮਤਲਬ ਗੁਰੂ ਸਾਹਿਬ ਨੇ ਸਿਰਫ ਜਾਮਾ ਅਲੱਗ ਸੀ, ਜਿਹੜਾ ਜਿਸਮ ਅਲੱਗ ਸੀ, ਸਿਧਾਂਤ ਔਰ ਫਿਲਾਸਫੀ ਔਰ ਜਿਹੜਾ ਉਹਦੀ ਪ੍ਰੈਕਟਿਸ ਸੀ ਸਾਰੀ ਦੀ ਸਾਰੀ ਉਹੀ ਸੀ ਜੋ ਗੁਰੂ ਨਾਨਕ ਸਾਹਿਬ ਨੇ ਦਿੱਤੀ ਸੀ। ਹਾਂਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹਦੇ ਬਾਰੇ ਦੋ ਵਿਚਾਰ ਕੀਤੇ ਜਾ ਸਕਦੇ ਹਨ। ਇੱਕ ਤਾਂ ਵੀ ਗੁਰੂ ਸਾਹਿਬ, ਜੇ ਤਾਂ ਇਹ ਕਹੀਏ ਵੀ ਗੁਰੂ ਸਾਹਿਬ ਨੇ ਪ੍ਰੀ ਪਲਾਂਡ ਕੀਤਾ ਸੀ ਅਤੇ ਵੀ ਤੂੰ ਇੱਥੋਂ ਉੱਠਣਾ, ਤੂੰ ਇੱਥੋਂ ਉੱਠਣਾ ਅਤੇ ਪੰਜ ਪਿਆਰੇ ਨੇ, ਫਿਰ ਉਹ ਸਿਧਾਂਤਕ ਤੌਰ 'ਤੇ ਗੱਲ ਗਲਤ ਹੋ ਜਾਂਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਸੀਸ ਮੰਗਣ ਦੀ ਜਿਹੜੀ ਗੱਲ ਕੀਤੀ ਸੀ ਵੀ ਸੀਸ ਭੇਟ ਕਰੇ ਉਹ ਜਿਹੜਾ ਕਿ ਆਪਣੇ ਆਪ ਨੂੰ, ਆਪਣਾ ਜੀਵਨ ਨੂੰ, ਸਾਰੇ ਨੂੰ ਅਰਪਣ ਕਰ ਦੇਵੇ ਗੁਰੂ ਨੂੰ, ਕੌਮ ਨੂੰ, ਪੰਥ ਨੂੰ, ਦੁਨੀਆਂ ਨੂੰ, ਲੋਕਾਈ ਨੂੰ। ਔਰ ਜੇ ਇਹ ਗੱਲ ਹੈ ਸਿਰ ਭੇਂਟ ਕਰਨ ਦੀ ਗੱਲ ਹੈ ਤਾਂ ਫਿਰ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਪ੍ਰੀ ਪਲਾਂਡ ਹੋਵੇ। ਪਰ ਇਹ ਵੀ ਗੁਰੂ ਸਾਹਿਬ ਵੇਲੇ ਜਦੋਂ ਇਹ ਸਾਰੇ ਆਏ ਨੇ, ਇਹ ਇਸ ਗੱਲ ਦਾ ਸਿੰਬਲ ਜ਼ਰੂਰ ਬਣ ਜਾਂਦਾ ਹੈ ਕਿ ਸਿੱਖ ਦੁਨੀਆਂ ਦੇ ਹਰ ਹਿੱਸੇ ਵਿੱਚ ਉਸ ਵੇਲੇ ਫੈਲੇ ਹੋਏ ਸਨ। ਔਰ ਹਰ ਹਿੱਸੇ ਹੀ ਨਹੀਂ, ਹਰ ਜ਼ਾਤ ਦੇ ਤੁਸੀਂ ਦੇਖੋ ਪੰਜੇ ਜਿਹੜੇ ਨੇ ਉਹਨਾਂ ਦਾ ਜਿਹੜਾ ਖਾਨਦਾਨੀ ਪਿਛੋਕੜ ਹੈ ਉਹ ਇੱਕ ਦੂਸਰੇ ਤੋਂ ਬਿਲਕੁਲ ਹੀ ਅਲੱਗ ਹੈ। ਸਾਰਿਆਂ ਦਾ ਇਲਾਕਾ ਅਲੱਗ ਹੈ, ਬੋਲੀ ਅਲੱਗ ਹੈ, ਔਰ ਉਹਨਾਂ ਦਾ ਜੀਵਨ ਜਾਂਚ ਪਹਿਲਾਂ ਅਲੱਗ ਸੀ, ਪਰ ਜਦੋਂ ਖਾਲਸਾ ਪ੍ਰਗਟ ਹੁੰਦਾ ਅਤੇ ਖਾਲਸਾ ਖੰਡੇ ਦੀ ਭੌਲ ਲੈਂਦੇ ਨੇ ਅਤੇ ਉਹ ਇੱਕ ਭਰਾ, ਭਰਾਤਰੀ ਭਾਵ, ਬਰਾਦਰੀ, ਕੌਮ, ਪੰਥ, ਧਰਮ, ਸੋਚ, ਵਿਚਾਰ, ਜਨਮ, ਜਿੱਦਾਂ ਕਹਿੰਦਾ ਪਿਛਲਾ ਜਨਮ ਵੀ ਖਤਮ, ਪਿਛਲਾ ਧਰਮ ਵੀ ਖਤਮ, ਪਿਛਲੀ ਸ਼ਰਮ ਵੀ ਖਤਮ, ਜਿੱਦਾਂ ਗੁਰੂ ਸਾਹਿਬ ਨੇ ਕਹੀਆਂ ਸੀ ਉਹਨਾਂ ਨੂੰ ਗੱਲਾਂ, ਉਹਦੇ 'ਚ ਵੀ ਇਹਨਾਂ ਦਾ ਪਿਛੋਕਰ ਸਾਰਾ ਖਤਮ ਹੋ ਜਾਂਦਾ ਹੈ। ਪਰ ਤੁਹਾਡੀ ਗੱਲ ਠੀਕ ਹੈ ਵੀ ਇਹ ਇੱਕ ਆਪਣੇ ਆਪ ਵਿੱਚ ਪੈਗਾਮ ਸੀ, ਮੈਸੇਜ ਸੀ, ਸੁਨੇਹਾ ਸੀ, ਔਰ ਸਰਕਾਰ ਅਤੇ ਸਾਰੀ ਦੁਨੀਆਂ ਨੂੰ ਦੱਸਣ ਵਾਸਤੇ ਸੀ ਵੀ ਸਿੱਖ ਜਿਹੜੇ ਨੇ ਦੁਨੀਆਂ ਦੇ ਹਰ ਹਿੱਸੇ ਵਿੱਚ ਮੌਜੂਦ ਨੇ ਔਰ ਹਰ ਹਿੱਸੇ ਵਿੱਚੋਂ ਆ ਕੇ ਉਹ ਕੌਮ ਦੀ ਜੱਦੋ ਜਹਿਦ ਵਿੱਚ ਸਭ ਤੋਂ ਅੱਗੇ ਹੋ ਕੇ ਆਪਣਾ ਹਿੱਸਾ ਪਾਉਣ ਵਾਸਤੇ ਤਿਆਰ ਨੇ। ਇੱਕ ਗੱਲ ਮੈਂ ਹੋਰ ਕਰਨੀ ਚਾਹਾਂਗਾ, ਆਪਣੇ ਆਮ ਤੌਰ 'ਤੇ ਲਫਜ਼ ਵਰਤਿਆ ਜਾ ਰਿਹਾ ਖਾਲਸੇ ਦੀ ਸਿਰਜਣਾ,
असल च जेकर आपां सिख लिटरेचर लईए तो उहदे च आउंदा भी प्रगटियो खालसा परमात्म की मौज, यानी खालसा प्रगट होया है, सिरजना नहीं कीती। सिरजना करन दा मतलब यह हुंदा है भी किसी नवी चीज़ की सिरजना करना। गुरु साहब ने खालसा प्रगट किया सी, ना कि उन्होंने सिरजिया सीगा। प्रगट असी वह चीज़ करते हैं जिहड़ी पहलां मौजूद है पर आम लोगों को पता नहीं, जाहिर नहीं है, लोगों को पता नहीं है। खालसे के बारे असी साफ कहने भी खालसा अकाल पुरख की फौज। जब खालसा अकाल पुरख की फौज है, ये हैगा ही सीधा अकाल पुरख का है, तो जे अकाल पुरख की रियाया तो इस पैदा तो अकाल पुरख ही कर सकता है, यदि सिरजना तो अकाल पुरख ही कर सकता है। तो इस गुरु गोबिंद सिंह साहब ने प्रगट किया भी दुनिया में यह अकाल पुरख न संबंधित सिख ने, यह ने जोड़े अकाल पुरख में ही अपना इष्ट समझते हैं, तो वो विचार कोई नहीं। कमाल की गल तो यह है कि गुरु गोबिंद सिंह साहब ने जदों खालसे प्रगट किया तो नाले भी ऐलान किया भी खालसा मेरा नहीं है, खालसा जेकर मेरा एक्शन है तो वह खालसा शामिल है, पर खालसा का इष्ट जोड़ा है वह अकाल पुरख है। ताही उन्होंने कहा कि खालसा अकाल पुरख की फौज तो ना कि गुरु गोबिंद सिंह की फौज। उंज उन्होंने खालसे इन्ना प्यार किया भी खालसे अपनी सारी कार्रवाई का जोड़ा है वह मुजस्मा क्या है, खालसा मेरा इष्ट सुहिरदे सारा जोड़ा कहें, वह मतलब खालसे अपनी मुजस्म कार्रवाई का नुमाइंदा कहेंगे ने, पर खालसे का असल इष्ट जोड़ा है वह कहें अकाल पुरख है। बिल्कुल ठीक गल तुहाडी। गुरु गोबिंद सिंह साहब का मकसद से भी एक भाईचारा पैदा करना, एक कौम पैदा करनी, एक पंथ पैदा करना। उस जो गुरु नानक साहब ने शुरू किया सी पंथ, उस पंथ विच सारे अपने आप नूं एक भाईचारा, एक बरादरी, एक एक घर समझन, एक फैमिली समझन, एक परिवार समझन। वह ये सोच दे नाल खालसा प्रगट किया सी गुरु साहब ने। उहदा मतलब ये भी कोई अपनी जात, देखो एक गल मैं थोड़ी जी पता नहीं शायद मेरी सोच अलग होवे ते बाकी जने कुछ इसके बारे होर भी सोचते हो तो कह सकते हो। मैं समझना भी गुरु गोबिंद सिंह साहब ने कितने भी पाबंदी नहीं लाई कि सो दया राम जड़ा दया सिंह अपने आप को सोभती खत्री नहीं कहेगा, या बाकी जड़े ने धर्मचंद जाट अपने आप को जट नहीं कहेगा, इस तरह चीवर नहीं कहेगा, या नाई नहीं कहेगा, अपनी जात अपने नाँ नाल गोत लिखन की गुरु साहब ने उन्होंने कोई पाबंदी नहीं लाई। जबकि मैं समझना कि असल पाबंदी जी सी भी तुसी जात दे नाँ ते वितकरा नहीं करना। जदों गुरुद्वारे असी बनाते हैं, रामगढ़िया गुरुद्वारा या धन्ना भगत का गुरुद्वारा या किसी बरादरी के नाते होर के नाते बनाते हैं, असी भाट संपर्दा के बनाते हैं या रविदास के नाते बनाते हैं, ये गल गलत है। क्योंकि गुरुद्वारा तो गुरु का द्वारा है, वह द्वारा जितों असी जाके अगों गुरु नूं मिलना है। गुरुद्वारा सारा कुछ नहीं है, गुरुद्वारा तो बिगनिंग है। इस तो बाद जाके असी जिहड़ा सिख कल्चर गुरुद्वारे के अंदर सीखना है, धार्मिक सभ्याचारक जिहड़ी है असी जिहड़ी सबक लेना है वह गुरुद्वारे के अंदर लेना है। गुरुद्वारा बिगनिंग है क्योंकि द्वार है, गुरु का द्वार है, गुरु का घर नहीं है। एक मैं थोड़ा जा भी क्लैरिफिकेशन कर दिया, कई लोग गुरुद्वारे ने गुरु घर कह लग पे, बिल्कुल गलत है। गुरुद्वारा का अर्थ हो रहा है गुरु का घर हो रहा है, गुरु का घर का मतलब गुरु का रेजिडेंस जिथे गुरु साहब रेंदे सीगे, ते गुरुद्वारा का मतलब है गुरु का द्वारा जिथों असी गुरु नूं अकाल पुरख नूं मिलन वास्ते अपना सफर शुरू करना है। यानी गुरुद्वारा बिगनिंग है, इस तो बाद है कीर्तन सुनना, शब्द सुनना, उहदे ते अमल करना, सिखी जीवन जात जीना, ਇਹ ਹਨ ਗੁਰਦੁਆਰੇ ਤੋਂ ਅਗਲੇ ਜਿਹੜੇ ਸਟੈਪ। ਤੋਂ ਜਿਹੜੀ ਗੱਲ ਹੈ ਜ਼ਾਤਾਂ ਦੇ ਨਾਂ 'ਤੇ ਗੁਰਦੁਆਰੇ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖਿਆ ਦੇ ਬਿਲਕੁਲ ਉਲਟ ਨੇ। ਅਸੀਂ ਕੌਮ ਨੂੰ ਫਿਰ ਉਹਨਾਂ ਹਿੱਸਿਆਂ 'ਚ ਕਬਾਇਲੀ ਸੋਚ ਵੱਲ ਤੋਰ ਰਹੇ ਹਾਂ ਜਿਸ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ, ਦਸਾਂ ਗੁਰੂਆਂ ਨੇ ਖਤਮ ਕਰਕੇ ਸਿੱਖਾਂ ਨੂੰ ਇੱਕ ਭਾਈਚਾਰਾ, ਇੱਕ ਪਰਿਵਾਰ ਬਣਾਇਆ ਸੀ।
देखो जदों तक ते सिख जंगलों में 18वीं सदी में सन उदों तक सिखां दा कोई नगर कीर्तन या जलूस नहीं सी निकलिया करदा। इस तों बाद जदों महाराजा रणजीत सिंह दा राज आया, महाराजा रणजीत सिंह वेले भी मेले जरूर लगदे सन, पर वह मेले जिहड़े सन इस तरह नहीं सी हुंदा वी सिक्खी दे मेले सन, वह मौसमी मेले जरूर लग्या करदे सन, पर जदों सिखां दे इकट्ठ होया करदे सन किसी भी थां ते गुरद्वारे च, उत्थे कीर्तन ते कथा ते गुरमत विचारां ते इतिहास दीआं विचारां जिहड़ियां होया कर ਦੀਆਂ ਸਨ। ਕਿਤੇ ਵੀ ਇਸ ਤਰ੍ਹਾਂ ਦਾ ਗੱਲ ਨਹੀਂ ਸੀ ਵੀ ਆ ਮੇਲੇ ਜਿਸ ਤਰ੍ਹਾਂ ਅੱਜ ਕੱਲ੍ਹ ਖਾਸ ਕਰਕੇ ਪੱਛਮੀ ਦੇਸ਼ਾਂ ਵਿੱਚ, ਇੱਧਰ ਸਾਡੇ ਵੱਲ ਇੱਥੇ ਇੰਗਲੈਂਡ ਵਿੱਚ ਬਰਮਿੰਗਮ ਸਾਊਥ ਹਾਲ 'ਚ, ਤੁਹਾਡੇ ਵੱਲ ਕੈਨੇਡਾ ਦੇ ਸਾਰੇ ਸ਼ਹਿਰਾਂ 'ਚ, ਅਮੈਰੀਕਾ ਵਿੱਚ ਵੀ ਖਾਲਸਾ ਪਰੇਡ ਹੁੰਦੀਆਂ ਹਨ ਜਿਨ੍ਹਾਂ ਉੱਤੇ ਲੱਖਾਂ ਕਰੋੜਾਂ ਡਾਲਰ ਅਤੇ ਪਾਊਂਡ ਲਾਏ ਜਾਂਦੇ ਹਨ, ਅਤੇ ਉਹਦੇ ਅਖੀਰ ਰਿਜ਼ਲਟ ਸਾਡਾ ਕੀ ਨਿਕਲਦਾ ਹੈ? ਬਈ ਕੁਛ ਦਿਨ ਜਿਹੜੇ ਨੇ ਕੁਛ ਪ੍ਰਬੰਧਕ ਬਿਜ਼ੀ ਰਹਿੰਦੇ ਹਨ, ਕੁਛ ਦੁਕਾਨਦਾਰਾਂ ਦੀ ਬਿਜ਼ਨਸ ਹੁੰਦੀ ਹੈ, ਕੁਛ ਜਿਹੜਾ ਖਰਚਾ ਕੀਤਾ ਜਾਂਦਾ ਹੈ, ਲੋਕ ਆਪਣਾ ਟਾਈਮ ਅਤੇ ਜਿਹੜਾ ਖਰਚਾ ਜਿਹੜਾ ਉਹ ਕਰਕੇ ਉਸ ਨੂੰ ਮਿਲਾ ਕੇ ਚਲੇ ਜਾਂਦੇ ਹਨ, ਪਰ ਉਹਦੇ ਵਿੱਚੋਂ ਸਾਡਾ ਆਊਟਪੁੱਟ ਕੀ ਹੈ ਉਹ ਕੁਛ ਵੀ ਨਹੀਂ ਹੋਇਆ ਕਰਦਾ। ਜਦਕਿ ਮੈਨੂੰ ਯਾਦ ਹੈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਜਥੇਬੰਦੀ ਹੋਇਆ ਕਰਦੇ ਸੀ ਮਾਸਟਰ ਤਾਰਾ ਸਿੰਘ ਹੋਰਾਂ ਵੇਲੇ, ਤਾਂ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੀ ਇਹਨਾਂ ਮੌਕਿਆਂ ਦੇ ਉੱਤੇ ਆਪਣੀਆਂ ਕਾਨਫਰੰਸਾਂ ਕਰਿਆ ਕਰਦੇ ਸਨ। ਉਹਨਾਂ ਕਾਨਫਰੰਸਾਂ ਵਿੱਚ ਸਿੱਖ ਇਤਿਹਾਸ ਦੱਸਿਆ ਜਾਂਦਾ ਸੀ ਔਰ ਖੰਡੇ ਦੀ ਪੌਲ ਦਾ ਜਿਹੜਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਸਮਾਗਮ ਕੀਤਾ ਜਾਂਦਾ ਸੀ ਔਰ ਜਿਹੜੇ ਗੁਰਮਤਿ ਟ੍ਰੇਨਿੰਗ ਕੈਂਪ ਲਾਏ ਜਾਂਦੇ ਸਨ, ਅਕਾਲੀ ਵਰਕਰਸ ਕੈਂਪ ਲਾਏ ਜਾਂਦੇ ਸਨ, ਤਾਂ ਜੋ ਉਸ ਜਿਹੜਾ ਤਿਉਹਾਰ ਮਨਾਇਆ ਗਿਆ, ਤਿਉਹਾਰ ਵੀ ਸਿੱਖੀ ਦਾ ਤਿਉਹਾਰ ਦਾ ਸਿਸਟਮ ਅਲੱਗ ਹੈ, ਉਸ ਤਿਉਹਾਰ ਦੇ ਵਿੱਚੋਂ ਜਿਹੜਾ ਕੋਈ ਨਾ ਕੋਈ ਕਾਮਯਾਬੀ ਕੱਢੀ ਜਾਏ ਔਰ ਸਿੱਖਾਂ ਨੂੰ ਇੱਕ ਸਬਕ ਮਿਲੇ। ਪਰ ਜਿਹੜਾ ਅਸੀਂ ਅੱਜ ਕੱਲ੍ਹ ਕਰ ਰਹੇ ਹਾਂ ਇਹਦੇ ਵਿੱਚੋਂ ਨਾ ਤਾਂ ਸਾਡੀ ਕੋਈ ਕਾਮਯਾਬੀ ਹੁੰਦੀ ਹੈ, ਇੱਕ ਰੌਲਾ ਹੁੰਦਾ ਹੈ, ਇਹਦੇ ਵਿੱਚ ਕੋਈ ਨਾ ਕੋਈ ਕਈ ਵਾਰੀ ਗੜਬੜ ਵੀ ਹੋ ਜਾ ਕਰਦੀ ਹੈ ਔਰ ਇਸ ਤਰ੍ਹਾਂ ਜਿਹੜੀਆਂ ਲੋਕਾਂ ਵਾਸਤੇ ਮੁਸ਼ਕਲਾਂ ਵੀ ਹੁੰਦੀਆਂ ਹਨ। ਤੋ ਜਿਹੜੇ ਇਹਨਾਂ ਦੀ ਥਾਂ 'ਤੇ ਮੈਂ ਸਮਝਣਾ ਬੈਸਟ ਇਹ ਹੈ ਕਿ ਜੇ ਆਪਾਂ ਆਪਣੇ ਲੋਕਾਂ ਨੂੰ ਨਾਲ ਜੋੜਨਾ, ਖਾਸ ਕਰਕੇ ਯੂਥ ਨੂੰ, ਅਤੇ ਇਹਨਾਂ ਮੌਕਿਆਂ ਦੇ ਉੱਤੇ ਵੱਧ ਤੋਂ ਵੱਧ ਸੈਮੀਨਾਰ ਕਰਵਾਏ ਜਾਣ, ਬੱਚਿਆਂ ਦੇ ਕੰਪੀਟੀਸ਼ਨ ਕਰਵਾਏ ਜਾਣ, ਬੱਚਿਆਂ ਨੂੰ ਵਧੀਆ ਕਿਤਾਬਾਂ ਛੋਟੀਆਂ ਛੋਟੀਆਂ ਜਿਹੜੀਆਂ ਨੇ ਉਹ ਛਾਪ ਕੇ ਦਿੱਤੀਆਂ ਜਾਣ, ਸੀਡੀਜ਼ ਵੰਡੀਆਂ ਜਾਣ, ਸਾਡੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਜਿਹੜੇ ਟੀਵੀ ਦੇ ਉੱਤੋਂ ਚਲਾਏ ਜਾਣ, ਜਿਹੜੇ ਕਿ ਬੱਚੇ ਵੇਖਣ, ਨਾ ਕਿ ਉਹਨਾਂ ਨੂੰ ਸਿਰਫ ਇੱਕ ਮੇਲੇ ਦੇ ਤੌਰ 'ਤੇ, ਜਿਸ ਤਰ੍ਹਾਂ ਦੁਨੀਆਦਾਰੀ ਦਾ ਮੇਲਾ ਹੈ ਵੀ ਕ੍ਰਿਸਮਿਸ ਦਾ ਮੇਲਾ ਹੋ ਗਿਆ, ਈਸਟਰ ਦਾ ਮੇਲਾ ਹੋ ਗਿਆ ਜਾਂ ਹੋਰ ਕਿਸੇ ਧਰਮ ਦਾ ਮੇਲਾ ਹੋ ਗਿਆ, ਈਦ ਹੋ ਗਈ, ਇਹ ਬਣਾ ਕੇ ਤੁਰ ਗਏ, ਇਹ ਸਿੱਖੀ ਦੇ ਤਿਉਹਾਰ ਮਨਾਉਣ ਦਾ, ਸਿੱਖੀ ਦੇ ਦਿਨ ਮਨਾਉਣ ਦਾ, ਗੁਰਪੁਰਬ ਮਨਾਉਣ ਦਾ ਇਹ ਤਰੀਕਾ ਨਹੀਂ ਹੈ। ਦੇਖੋ ਗੱਲ ਵੀ ਗੁਰਬਾਣੀ ਸਾਫ਼ ਕਹਿੰਦੀ ਵੀ ਤੀਰਥ ਨਾਵਨ ਜਾਓ, ਤੀਰਥ ਨਾਮ ਹੈ, ਨਾਮ ਗੁਰਬਾਣੀ ਵਿੱਚ ਦੱਸਿਆ ਗਿਆ ਵੀ ਸਿੱਖਾਂ ਦਾ ਇੱਕੋ ਇੱਕ ਤੀਰਥ ਹੈ ਜਿੱਥੇ ਜਾ ਕੇ ਤੁਸੀਂ ਇਸ਼ਨਾਨ ਕਰਨਾ ਹੈ, ਅਤੇ ਨਾਮ ਤੁਸੀਂ ਘਰ ਬੈਠ ਕੇ ਪੜ੍ਹ ਸਕਦੇ ਹੋ, ਗੁਰੂ ਜਿੱਥੋਂ ਮਰਜ਼ੀ ਪੜ੍ਹ ਸਕਦੇ ਹੋ, ਅਕਾਲ ਪੁਰਖ ਨੂੰ ਯਾਦ ਕਰਨਾ ਹੀ ਤੀਰਥ ਨਹਾਉਣਾ ਹੈ। ਫਿਰ ਆਉਂਦੇ ਗੁਰੂ ਜਪਜੀ ਸਾਹਿਬ, ਤੀਰਥ ਨਾਵਾਂ ਜੇ ਤੁਧ ਪਾਵਾਂ, ਜੇ ਤੈਨੂੰ ਮੈਂ ਮਨਜ਼ੂਰ ਹਾਂ ਹੈ ਅਕਾਲ ਪੁਰਖ, ਜੇ ਤੂੰ ਮੈਨੂੰ ਕਬੂਲ ਕਰਦਾ ਹੈ, ਮੇਰੀਆਂ ਕਾਰਨਾਮਿਆਂ ਨੂੰ ਕਬੂਲ ਕਰਦਾ, ਮੇਰੀ ਜੀਵਨ ਜਾਂਚ ਨੂੰ ਕਬੂਲ ਕਰਦਾ, ਤਾਂ ਇਸ ਨੂੰ ਤੀਰਥ ਨਹਾਉਣਾ ਕਹਿੰਦੇ ਹਨ। ਸਿੱਖੀ ਵਿੱਚ ਤੀਰਥ ਨਹਾਉਣਾ ਤਾਂ ਇਹ ਹੈ, ਬਾਕੀ ਜਿਹੜਾ ਅੰਮ੍ਰਿਤਸਰ 'ਚ ਵਿੱਚ ਨਹਾਉਣਾ ਜਾਂ ਤਰਨ ਤਾਰਨ ਵਿੱਚ ਨਹਾਉਣਾ ਜਾਂ ਮੱਸਿਆ ਮੁਕਤਸਰ 'ਚ ਨਹਾਉਣਾ, ਤਰਨ ਤਾਰਨ ਦਾ ਮੁਕਤਸਰ ਦਾ ਕਈ ਥਾਵਾਂ ਦਾ ਇਸ ਤਰ੍ਹਾਂ ਦੇ ਬਣਾਏ ਹਨ। ਇਹ ਜਿਹੜੇ ਤੀਰਥਨ ਕਿਉਂ ਬਣਾਏ ਗਏ, ਇਹ ਸਰੋਵਰ ਕਿਉਂ ਬਣਾਏ ਗਏ ਸਨ, ਇਹ ਪਹਿਲਾਂ ਇਹ ਦੇਖਣ ਦੀ ਲੋੜ ਹੈ ਵੀ 1564 ਵਿੱਚ ਗੁਰੂ ਰਾਮਦਾਸ ਸਾਹਿਬ ਨੇ ਜਦੋਂ ਮੌਜੂਦਾ ਅੰਮ੍ਰਿਤਸਰ ਸ਼ਹਿਰ ਜਿਹਨੂੰ ਕਹਿੰਦੇ ਹਾਂ ਪਹਿਲਾਂ ਚੱਕ ਰਾਮਦਾਸ, ਅਤੇ ਸਭ ਤੋਂ ਪਹਿਲਾਂ ਗੁਰੂ ਦਾ ਚੱਕ ਇਹਦਾ ਨਾਂ ਸੀ 1500 1574 ਵਿੱਚ, 1564 ਵਿੱਚ ਇਹਦੀ ਨੀਂਹ ਰੱਖੀ ਗਈ ਹੈ ਅਤੇ ਸੰਤੋਖ ਸਰ ਸਰੋਵਰ ਬਣਾਉਣਾ ਸ਼ੁਰੂ ਕੀਤਾ ਗਿਆ, ਪਰ ਫਿਰ ਉਹਨਾਂ ਨੂੰ ਵਾਪਸ ਗੋਇੰਦਵਾਲ ਜਾਣਾ ਪਿਆ ਅਤੇ ਫਿਰ 1574 ਵਿੱਚ ਉਹਨਾਂ ਨੇ ਅੰਮ੍ਰਿਤਸਰ ਸਰੋਵਰ ਬਣਾਇਆ, ਜਿਸ ਤੋਂ ਮਗਰੋਂ ਉਹਨਾਂ ਦੇ ਸ਼ਹਿਰ ਦਾ ਨਾਂ ਅੰਮ੍ਰਿਤਸਰ ਹੀ ਬਣ ਗਿਆ। ਤੋ ਅੰਮ੍ਰਿਤਸਰ ਸਰੋਵਰ ਇਸ ਕਰਕੇ ਬਣਾਇਆ ਸੀ ਵੀ ਸੰਗਤ ਬਹੁਤ ਆਉਂਦੀ ਸੀ, ਅਤੇ ਉਸ ਵੇਲੇ ਕੋਈ ਨਾ ਟੂਟੀਆਂ ਸਨ, ਨਾ ਹੀ ਟਿਊਬਵੈਲ ਸਨ, ਅਤੇ ਨਾ ਹੀ ਬਹੁਤੇ ਖੂਹ ਹੋਇਆ ਕਰਦੇ ਸਨ, ਤੋ ਫਿਰ ਇਹ ਛੱਪੜ ਅਤੇ ਢਾਬਾਂ ਹੋਇਆ ਕਰਦੇ ਸਨ, ਤੋ ਉਹਦੇ ਨਾਲ ਹੀ ਇਹਨਾਂ ਨੇ ਸਰੋਵਰ ਦਾ ਕਾਨਸੈਪਟ ਗੁਰੂ ਸਾਹਿਬ ਨੇ ਬਣਾਇਆ। ਪਹਿਲਾਂ ਸਰੋਵਰ ਦਾ ਕਾਨਸੈਪਟ ਨਹੀਂ ਸੀ, ਗੁਰੂ ਸਾਹਿਬ ਨੇ ਸਰੋਵਰ ਬਣਾਇਆ ਸੀ ਤਾਂ ਜੋ ਸੰਗਤਾਂ ਆਉਣ ਅਤੇ ਇੱਥੇ ਨਹਾਉਣ ਦਾ ਉਹਨਾਂ ਦਾ ਇੰਤਜ਼ਾਮ ਹੋ ਸਕੇ। ਫਿਰ ਸੰਗਤ ਹੋਰ ਵੱਧ ਗਈ ਅਤੇ ਗੁਰੂ ਸਾਹਿਬ ਨੇ ਸੰਤੋਖ ਸਰ ਵੀ ਜਿਹੜਾ ਉਹ ਸਰੋਵਰ ਦੁਬਾਰਾ ਜਿਹੜਾ ਛੱਡਤਾ ਸੀ ਵਿੱਚੇ ਉਹ ਬਣਾਤਾ, ਫਿਰ ਬਿਬੇਕ ਸਰ, ਰਾਮ ਸਰ, ਹੋਰ ਸਰੋਵਰ ਬਣਾਏ, ਫਿਰ ਦੇਖਿਆ ਵੀ ਹੋਰ ਬਹੁਤ ਸੰਗਤ ਆਉਣ ਲੱਗ ਪਈ ਹੈ ਜਿਹੜੀ ਕਿ ਮਾਲਵੇ ਦੇ ਇਲਾਕੇ 'ਚ ਆਉਂਦੇ, ਅਤੇ ਉਹਨਾਂ ਦੇ ਇੱਕ ਪੜਾਅ ਵਾਸਤੇ ਉਹਨਾਂ ਨੇ ਤਰਨ ਤਾਰਨ ਵਿੱਚ ਸਰੋਵਰ ਬਣਾ ਦਿੱਤਾ। ਬਾਕੀ ਜਿਹੜੇ ਹੁਣ ਅੱਜ ਕੱਲ੍ਹ
ਚਲੋ ਮੁਕਤਸਰ ਦਾ ਸਰੋਵਰ ਹੈ, ਮੁਕਤਸਰ ਦਾ ਸਰੋਵਰ ਜਿਹੜਾ ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਪਾਣੀ ਦੀ ਪ੍ਰੋਬਲਮ ਹੱਲ ਕਰਨ ਵਾਸਤੇ ਵੀ ਲੋਕਾਂ ਦੇ ਨਹਾਉਣ ਧੋਣ ਲਈ ਪਾਣੀ ਦੀ ਪ੍ਰੋਬਲਮ ਨਹੀਂ ਸੀ। ਇਹਦੇ 'ਚ ਜਿਹੜੀ ਧਾਰਮਿਕ ਅਹਿਮੀਅਤਤਾ ਜਾਂ ਰੂਹਾਨੀਅਤ ਦੀ ਗੱਲ ਹੈ ਇਹਦਾ ਕੋਈ ਸੰਬੰਧ ਨਹੀਂ, ਇਹ ਨਹਾਉਣ ਦੇ ਸਨ ਸੋਮੇ। ਅਤੇ ਜਦੋਂ ਹੁਣ ਟੂਟੀਆਂ ਵਗੈਰਾ ਬਣ ਗਈਆਂ ਹਨ ਤਾਂ ਜੇਕਰ ਇਹਨਾਂ ਨੂੰ ਕਿਹਾ ਜਾਵੇ ਵੀ ਨਹਾਉਣ ਦੇ ਸੋਮੇ ਹਨ ਇਹ, ਪਰ ਸਾਡੇ ਕਿਉਂਕਿ ਹਿਸਟਰੀ ਦਾ ਹਿੱਸਾ ਬਣ ਗਏ ਹਨ ਅਤੇ ਇਹਨਾਂ ਨੂੰ ਹਟਾਇਆ ਨਹੀਂ ਜਾ ਸਕਦਾ। ਅਤੇ ਅਦਰਵਾਈਜ਼ ਇਹਨਾਂ ਦਾ ਮਤਲਬ ਕੋਈ ਨਾ ਤੀਰਥ ਨੇ ਅਤੇ ਨਾ ਹੀ ਇਹਨਾਂ ਦਾ ਕੋਈ ਜਿਹੜਾ ਕੋਈ ਧਾਰਮਿਕ ਮਹੱਤਵ ਹੈ। ਧਾਰਮਿਕ ਮਹੱਤਵਤਾ ਹੈ ਕਿ ਅਸੀਂ ਗੁਰਬਾਣੀ ਪੜ੍ਹੀਏ, ਉਹਨੂੰ ਸਿੱਖੀਏ, ਉਹਨੂੰ ਸਮਝੀਏ, ਉਹਦੇ 'ਤੇ ਅਮਲ ਕਰੀਏ। ਸਿੱਖੀ ਜੀਵਨ ਜਾਂਚ ਹੈ, ਕਰਮ ਕਾਂਡ ਨਹੀਂ। ਇਹ ਕਰਮ ਕਾਂਡ ਹਨ ਜਿਹੜੇ ਸਰੋਵਰ ਬਣਾਉਣੇ, ਸਰੋਵਰ ਨਹਾਉਣੇ, ਇਸ ਤਰ੍ਹਾਂ ਅਖੰਡ ਪਾਠ ਕਰਾਉਣੇ, ਹੋਰ ਜੋਤਾਂ ਜਗਾਉਣੀਆਂ, ਇਹ ਸਾਰੀਆਂ ਦੇ ਸਾਰੀਆਂ ਕਬਰਾਂ 'ਤੇ ਮੱਥੇ ਟੇਕਣੇ ਜਾਂ ਕਿਸੇ ਸ਼ਹੀਦਾਂ ਦੇ ਮੱਥੇ ਟੇਕਣੇ, ਇਹ ਸਾਰੀਆਂ ਸਿੱਖੀ ਸਿਧਾਂਤਾਂ ਦੇ ਉਲਟ ਹੈ। ਸਿੱਖੀ ਸਿਧਾਂਤ ਵਿੱਚ ਸਿੱਖੀ ਜਿਉਣਾ ਹੈ, ਸਿੱਖੀ ਜੀਵਨ ਜਾਂਚ ਹੈ। ਦੇਖੋ ਗੱਲ ਇਹ, ਜਿੱਥੋਂ ਤੱਕ ਜੋਤ ਜਗਾਉਣ ਦੀ ਗੱਲ ਹੈ, ਦਰਬਾਰ ਸਾਹਿਬ ਵਿੱਚ ਕਿਸੇ ਵੇਲੇ ਸਾਰਾ ਕੁਝ ਜਿਹੜਾ ਦਰਬਾਰ ਸਾਹਿਬ ਨਹੀਂ ਸਾਰਾ ਇੰਡੀਆ ਵਿੱਚ ਹੀ 1560-70 ਤੱਕ ਬਿਜਲੀ ਦਾ ਨਾਂ ਨਿਸ਼ਾਨ ਨਹੀਂ ਸੀ। ਯੂਰਪ ਅਤੇ ਪੱਛਮ ਵਿੱਚ ਵੀ ਬਿਜਲੀ ਨਹੀਂ ਸੀ, ਬਿਜਲੀ ਦੀ ਕਾਢ ਵੀ ਜਿਹੜੀ ਹੈ 1850 ਤੋਂ ਬਾਅਦ ਦੀ ਹੈ। ਅਤੇ ਜਦੋਂ ਵਿਕਟੋਰੀਆ ਕੁਇਨ ਦੀ ਜੁਬਲੀ ਮਨਾਈ ਗਈ ਹੈ 1875 ਵਿੱਚ ਦਰਬਾਰ ਸਾਹਿਬ ਵਿੱਚ ਬਿਜਲੀ ਦਾ ਆਗਮਨ ਜਿਹੜੀ ਹੈ ਉਹਦੀ ਗੱਲ ਚੱਲੀ ਹੈ ਅਤੇ ਬਿਜਲੀ ਲਾ ਦਿੱਤੀ ਗਈ ਹੈ। ਉਸ ਤੋਂ ਪਹਿਲਾਂ ਇੱਥੇ ਧੂਫ ਜਗਾਏ ਜਾਂਦੇ ਸਨ, ਇੱਥੇ ਮੋਮਬੱਤੀਆਂ ਦੀਵੇ ਜਗਾਏ ਜਾਂਦੇ ਸਨ, ਇੱਥੇ ਕੰਧਾਂ ਵਿੱਚ ਛੇਕ ਕਰਕੇ ਅਤੇ ਉੱਥੇ ਜਾਲੇ ਬਣਾਏ ਹੋਏ ਸਨ ਜਿੱਥੇ ਦੀਵੇ ਜਗਦੇ ਸਨ। ਤੋ ਇਸ ਤਰ੍ਹਾਂ ਦਾ ਜਿਹੜਾ ਸੀ ਨਾ, ਤੁਸੀਂ ਅੱਜ ਵੀ ਦੇਖੋ ਕਈਆਂ ਦੀ ਜ਼ਾਤ ਤੁਹਾਨੂੰ ਧੂਪੀਆਂ ਮਿਲੇਗੀ, ਧੂਪੀਆਂ ਉਹਨੇ ਜਿਹੜੇ ਉੱਥੇ ਧੂਪ ਚਗਾਇਆ ਕਰਦੇ ਸਨ, ਦੀਵਾ ਬੱਤੀ ਕਰਨ ਵਾਲੇ ਵੀ ਸਨ, ਉਹ ਇਹ ਸਾਰੇ ਦੇ ਸਾਰੇ ਉੱਥੇ ਹੁੰਦੇ ਸਨ। ਅਤੇ ਜਦੋਂ ਦਰਬਾਰ ਸਾਹਿਬ 'ਚ ਬਿਜਲੀ ਆ ਗਈ ਤਾਂ ਉਹਨਾਂ ਨੇ ਇੱਕ ਦੀਵਾ ਫਿਰ ਵੀ ਰੱਖ ਲਿਆ ਅੰਦਰ ਰੋਸ਼ਨੀ ਲਈ, ਵੀ ਬਿਜਲੀ ਕਿਤੇ ਜਾ ਵੀ ਸਕਦੀ ਹੈ। ਅਤੇ ਉਹ ਲਾਟ ਜਿਹੜੀ ਅੰਦਰ ਰੱਖੀ ਹੋਈ ਸੀ ਰੋਸ਼ਨੀ ਵਾਸਤੇ ਰੱਖੀ ਗਈ ਸੀ, ਹੁਣ ਤਾਂ ਅੱਜ ਕੱਲ੍ਹ ਜਿਹੜੀਆਂ ਨੇ ਬੈਟਰੀਆਂ ਆ ਗਈਆਂ ਹਨ ਅਤੇ ਇਸ ਕਰਕੇ ਉਸ ਲਾਟ ਦਾ ਕੋਈ ਮਕਸਦ ਨਹੀਂ ਹੈ। ਅਤੇ ਫਿਰ ਵੀ ਧੱਕੇ ਨਾਲ ਉਸ ਨੂੰ ਚਲਾਈ ਜਾ ਰਿਹਾ, ਕਿਉਂਕਿ ਇਹ ਲਾਟ ਜਿਹੜੀ ਹੈ ਜਦੋਂ 1920 ਵਿੱਚ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਇਆ ਗਿਆ 12 ਅਕਤੂਬਰ ਵਾਲੇ ਦਿਨ, ਤਾਂ ਉਸ ਆਜ਼ਾਦੀ ਤੋਂ ਬਾਅਦ ਦਰਬਾਰ ਸਾਹਿਬ ਵਿੱਚ ਬੜੀਆਂ ਸਾਰੀਆਂ ਗੱਲਾਂ ਜਿਹੜੀਆਂ ਮਹੰਤਾਂ ਨੇ ਅਤੇ ਉਦਾਸੀਆਂ ਅਤੇ ਨਿਰਮਲਿਆਂ ਨੇ ਡੋਗਰਿਆਂ ਦੇ ਰਾਜ ਵੇਲੇ ਸ਼ੁਰੂ ਕੀਤੀਆਂ ਸਨ ਉਹ ਬੰਦ ਕਰ ਦਿੱਤੀਆਂ ਗਈਆਂ ਸਨ। ਪਰ ਬਹੁਤ ਸਾਰੀਆਂ ਗੱਲਾਂ ਜਿੱਦਾਂ ਨੀਲੇ ਨਿਸ਼ਾਨ ਸਾਹਿਬ ਦੀ ਥਾਂ ਕੇਸਰੀ ਪੀਲਾ ਨਿਸ਼ਾਨ ਸਾਹਿਬ, ਇਹ ਜੋਤ ਜਗਣਾ, ਉੱਥੇ ਜਿਹੜਾ ਗੁਰਦੁਆਰੇ ਨੂੰ ਲੱਸੀ ਨਾਲ ਦੁੱਧ ਨਾਲ ਨਹਾਉਣਾ, ਅਤੇ ਹੋਰ ਜਿਹੜੀਆਂ ਨੇ ਉੱਥੇ ਬਹੁਤ ਸਾਰੀਆਂ ਗਲਤ ਪਰੰਪਰਾਵਾਂ ਜਿਹੜੀਆਂ ਮਹੰਤਾਂ ਨੇ ਸ਼ੁਰੂ ਕੀਤੀਆਂ ਸਨ, ਸਿਰੋਪੇ ਦੇਣਾ 100 ਰੁਪਈਆ ਲੈ ਕੇ, ਇਹ ਸਾਰੀਆਂ ਜਿਹੜੀਆਂ ਨੇ ਇਹਨਾਂ ਨੇ ਮਹੰਤਾਂ ਨੇ ਸ਼ੁਰੂ ਕੀਤੀਆਂ ਹੋਈਆਂ ਸਨ। ਅਤੇ ਇਹਨਾਂ ਨੂੰ ਉਹ ਅਕਾਲੀ ਜਿਹੜੇ ਨੇ ਗੁਰਦੁਆਰੇ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਬਦਲ ਨਹੀਂ ਸਕੇ ਸਨ ਅਚਾਨਕ, ਕਿਉਂਕਿ ਉਹਨਾਂ ਕੋਲ ਹੋਰ ਬੜੇ ਵੱਡੇ ਕੰਮ ਸਨ, ਕਈ ਕੰਮ ਉਹਨਾਂ ਨੇ ਕਰ ਦਿੱਤੇ ਅਤੇ ਕਈ ਰਵਾਇਤਾਂ ਜਿਹੜੀਆਂ ਸੀ ਕਾਇਮ ਰਹੀਆਂ, ਕਈ ਰਵਾਇਤਾਂ ਹੁਣ ਬਾਅਦ ਵਿੱਚ ਹੀ ਉਹਦੇ 'ਚ ਸ਼ਾਮਿਲ ਕੀਤੀਆਂ ਗਈਆਂ। ਘੱਟ ਤੋਂ ਘੱਟ 50 ਰਵਾਇਤਾਂ ਦਰਬਾਰ ਸਾਹਿਬ 'ਚ ਐਸੀਆਂ ਹਨ, ਰਸਮਾਂ ਐਸੀਆਂ ਹਨ ਜਿਹੜੀਆਂ ਕਿ ਸਿੱਖੀ ਦੇ ਉਲਟ ਨੇ ਔਰ ਉੱਥੇ ਸੁਬਾਹ ਤੋਂ ਲੈ ਕੇ ਸਮਾਪਤੀ ਤੱਕ ਕੀਤੀਆਂ ਜਾਂਦੀਆਂ ਹਨ। ਅਤੇ ਇਸ ਤਰ੍ਹਾਂ ਹੋਰ ਵੀ ਗੁਰਦੁਆਰਿਆਂ ਵਿੱਚ ਸਿੱਖੀ ਦੇ ਉਲਟ ਇਸ ਤਰ੍ਹਾਂ ਦੀ ਹਰਕਤਾਂ ਕੀਤੀਆਂ ਜਾਂਦੀਆਂ ਹਨ ਜਿਹੜੀਆਂ ਕਿ ਬ੍ਰਾਹਮਣੀ ਕਾਰਵਾਈ ਨੇ, ਕਰਮ ਕਾਂਡ ਦੀ ਕਾਰਵਾਈ ਨੇ, ਇਹਨਾਂ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ। ਸਿੱਖੀ ਤਾਂ ਮੈਂ ਫਿਰ ਕਹਾਂਗਾ, ਸਿੱਖੀ ਤਾਂ ਜੀਵਨ ਜਾਂਚ ਹੈ, ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਗੁਰਬਾਣੀ ਵਿੱਚ ਕਹੀਆਂ ਗਈਆਂ ਆਪਣੇ ਜੀਵਨ 'ਚ ਅਪਣਾਉਣਾ ਹੈ ਅਤੇ ਉਹਨਾਂ ਦਾ ਪ੍ਰਸਾਰ ਕਰਨਾ ਹੈ। ਮੈਂ ਸਮਝਦਾ ਵੀ ਸਿੱਖਾਂ ਨੇ ਜੋ ਇਸ ਵੇਲੇ ਕਮਾਲ ਕੀਤੀ ਹੈ ਵਿਦੇਸ਼ਾਂ 'ਚ ਖਾਸ ਕਰਕੇ ਅਤੇ ਜਿਹੜੀ ਪੰਜਾਬ ਵਿੱਚ ਨਹੀਂ ਹੈ, ਉਹ ਹੈ ਵੀ ਸਿੱਖਾਂ ਨੇ ਅੱਗੇ ਨਾਲੋਂ ਜਿਹੜਾ ਆਪਣਾ ਸਰੂਪ ਜ਼ਿਆਦਾ ਕਾਇਮ ਰੱਖਣਾ ਸ਼ੁਰੂ ਕੀਤਾ ਹੋਇਆ ਹੈ। ਸਿੱਖਾਂ ਨੂੰ ਕੇਸਦਾੜੀ ਅਤੇ ਦਸਤਾਰ ਦੀ ਅਹਿਮੀਅਤ ਸਮਝ ਲੱਗ ਗਈ ਹੈ, ਉਹ ਜਿਹੜੀ ਹੈ ਜਿੰਨਾ ਕੁ ਅਸੀਂ ਉਹਦਾ ਪ੍ਰਚਾਰ ਕਰ ਸਕੀਏ, ਆਪਣੀ ਸ਼ਨਾਖਤ ਨੂੰ ਕਾਇਮ ਰੱਖ ਸਕੀਏ, ਉਹ ਬਿਹਤਰ ਹੈ। ਆਪਣੇ ਇੱਕ ਹਰ ਸਿੱਖ ਨੂੰ ਚਾਹੀਦਾ ਹੈ ਕਿ ਆਪਣੇ ਆਪ ਨੂੰ ਮਿਸ਼ਨਰੀ ਸਮਝੇ, ਘੱਟੋ ਘੱਟ ਇੱਕ ਗੈਰ ਸਿੱਖ ਨੂੰ ਅਤੇ ਘੱਟੋ ਘੱਟ ਇੱਕ ਸਿੱਖ ਨੂੰ ਜਿਸਨੇ ਸਿੱਖੀ ਸਰੂਪ ਕਾਇਮ ਨਹੀਂ ਰੱਖਿਆ ਉਹਨੂੰ ਸਿੱਖੀ ਦੀ ਅਹਿਮੀਅਤ ਸਮਝਾਵੇ। ਆਪਣੇ ਬੱਚਿਆਂ ਨੂੰ ਆਪਣੇ ਘਰ ਵਿੱਚ ਹੀ
ਸਿੱਖੀ ਦਾ ਮਾਹੌਲ ਪੈਦਾ ਕਰਿਆ। ਜਦੋਂ ਜਦੋਂ ਅਸੀਂ ਆਪ ਰੋਲ ਮਾਡਲ ਬਣਾਂਗੇ ਤਾਂ ਬੱਚੇ ਸਾਨੂੰ ਵੇਖ ਕੇ ਸਿੱਖੀ ਅਪਣਾਉਣਗੇ। ਜਦੋਂ ਅਸੀਂ ਆਪ ਗਲਤ ਹਰਕਤਾਂ ਕਰਾਂਗੇ ਤਾਂ ਬੱਚੇ ਆਪਣੇ ਆਪ ਸਿੱਖੀ ਤੋਂ ਹਟ ਜਾਣਗੇ। ਘਰਾਂ ਵਿੱਚ ਸਿੱਖੀ ਦਾ ਮਾਹੌਲ ਪੈਦਾ ਹੋਣਾ ਚਾਹੀਦਾ ਹੈ ਔਰ ਘਰ ਵਿੱਚ ਰੋਜ਼ ਸਿੱਖੀ ਬਾਰੇ 5-7-10 ਮਿੰਟ ਵਾਸਤੇ ਵਿਚਾਰ ਹੋਣੀ ਚਾਹੀਦੀ ਹੈ। ਸਾਨੂੰ ਇੱਕ ਆਦਤ ਪਾਉਣੀ ਚਾਹੀਦੀ ਕਿ ਆਪਣਾ ਜਿਹੜਾ ਡਾਇਨਿੰਗ ਟੇਬਲ ਹੈ, ਡਾਇਨਿੰਗ ਟੇਬਲ ਨੂੰ ਅਸੀਂ ਆਪਣੇ ਧਰਮ, ਆਪਣੇ ਜੀਵਨ, ਆਪਣੀ ਬਰਾਦਰੀ, ਆਪਣੇ ਘਰ ਦੀਆਂ ਗੱਲਾਂ, ਇਹ ਸਾਰੀਆਂ ਜਿਹੜੀਆਂ ਸਾਂਝੀਆਂ ਕਰਕੇ ਇੱਕ ਬਣਾ ਕੇ ਇੱਕ ਦੂਜੇ ਨਾਲ ਵਿਚਾਰਾਂ ਕਰੀਏ, ਇੱਕ ਦੂਜੇ ਦੇ ਡਾਊਟ ਜਿਹੜੇ ਨੇ ਹੱਲ ਕਰੀਏ ਔਰ ਆਪਣੇ ਆਪ ਨੂੰ ਇੱਕ ਵਧੀਆ ਰੋਲ ਮਾਡਲ ਬਣਾ ਕੇ ਦਿਖਾਈਏ ਤਾਂ ਜੋ ਸਾਰੇ ਬੱਚੇ ਇਸ ਨੂੰ ਅਪਣਾਉਣ ਅਤੇ ਕੱਲ੍ਹ ਨੂੰ ਆਪਣੇ ਜਿਹੜੀ ਸਿੱਖੀ ਦਾ ਦੀ ਖੁਸ਼ਬੂ ਹੈ ਉਹ ਸਾਡੇ ਘਰ 'ਚੋਂ ਫੈਲਦੀ ਫੈਲਦੀ ਸਾਰੀ ਦੁਨੀਆ ਵਿੱਚ ਫੈਲੇ। ਜੇ ਅਸੀਂ ਸਿੱਖੀ ਦੀ ਖੁਸ਼ਬੂ ਸਾਰੇ ਪਾਸੇ ਫੈਲਾ ਸਕਾਂਗੇ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ, ਤਾਂ ਗੁਰੂ ਨਾਨਕ ਸਾਹਿਬ ਦੀਆਂ, ਤਾਂ ਦਸਾਂ ਪਾਤਸ਼ਾਹੀਆਂ ਦੀਆਂ ਅਤੇ ਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਜਿਹੜੀ ਹੈ ਉਸ ਨੂੰ ਅਸੀਂ ਸਾਰੇ ਪਾਸੇ ਫੈਲਾ ਸਕਾਂਗੇ। ਸੋ ਮੇਰੀ ਤਾਂ ਇਹੀ ਅਪੀਲ ਹੈ ਕਿ ਸਿੱਖੀ ਨੂੰ ਆਪਾਂ ਆਪਣਾ ਜੀਵਨ ਜਾਚ ਬਣਾਈਏ, ਬਾਕੀਆਂ ਨੂੰ ਵੀ ਦੱਸੀਏ ਅਤੇ ਜਿਹਨਾਂ ਕੋਲ ਟੀਵੀ, ਮੀਡੀਆ, ਹੋਰ ਰੇਡੀਓ ਦੇ ਜਿਹੜੇ ਸਾਡੇ ਕੋਲ ਅਖਬਾਰਾਂ ਨੇ ਸਾਰਿਆਂ ਵਿੱਚ ਬੱਚਿਆਂ ਵਾਸਤੇ ਖਾਸ ਕਰਕੇ ਕੋਈ ਨਾ ਕੋਈ ਐਸੀ ਸਮੱਗਰੀ ਹੋਣੀ ਚਾਹੀਦੀ ਹੈ ਜਿਹੜੀ ਉਹਨਾਂ ਨੂੰ ਸਿੱਖੀ ਦੇ ਨਾਲ ਜੋੜੇ, ਉਹਨਾਂ ਨੂੰ ਸਿੱਖ ਇਤਿਹਾਸ ਅਤੇ ਸਿੱਖ ਫਿਲੋਸਫੀ ਅਤੇ ਗੁਰਬਾਣੀ ਜਿਹੜੀ ਹੈ ਉਹਦਾ ਅਰਥ ਦੱਸੇ, ਉਹਦੀ ਜਾਣਕਾਰੀ ਦੇਵੇ। ਸੋ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਸਾਰੇ ਇਸ ਨੂੰ ਆਪਣਾ ਕੌਮੀ ਫਰਜ਼ ਸਮਝ ਕੇ ਸਾਰੇ ਦੇ ਸਾਰੇ ਰਲ ਮਿਲ ਕੇ ਕਰੀਏ। ਦੇਖੋ ਪਹਿਲੀ ਗੱਲ ਤਾਂ ਸਿੰਘ ਬ੍ਰਦਰਸ ਅੰਮ੍ਰਿਤਸਰ ਨੇ ਛਾਪੇ ਨੇ। ਵੈਸੇ ਤਾਂ ਪੰਜਾਬ 'ਚ ਹਰ ਵੱਡੇ ਸ਼ਹਿਰ 'ਚ ਹਰ ਦੁਕਾਨਦਾਰ ਕੋਲ, ਜਲੰਧਰ 'ਚ ਨਿਊ ਬੁੱਕ ਕੰਪਨੀ, ਸੁੰਦਰ ਬੁੱਕ ਡਿਪੂ ਲੁਧਿਆਣੇ 'ਚ ਲਾਹੌਰ ਬੁੱਕ ਸ਼ਾਪ, ਦਿੱਲੀ 'ਚ ਨੈਸ਼ਨਲ ਬੁੱਕ ਸ਼ਾਪ, ਇਸ ਤਰ੍ਹਾਂ ਸਾਰੇ ਥਾਵਾਂ 'ਤੇ ਤੁਹਾਨੂੰ ਇਹ ਕਿਤਾਬਾਂ ਜਿਹੜੀਆਂ ਨੇ ਮਿਲ ਸਕਦੀਆਂ ਨੇ। ਇੱਥੇ ਕੈਨੇਡਾ ਵਿੱਚ ਇੱਕ ਟੋਰਾਂਟੋ ਸ਼ਹਿਰ ਵਿੱਚ ਗੁਰੂ ਪੰਥ .com ਹੈ, GURUPANTH.com, info@gurupanth.com, ਉਹਨਾਂ ਕੋਲ ਵੀ ਸੈੱਟ ਹਨ, ਹੋਰ ਵੀ ਕਈਆਂ ਕੋਲ ਹੋਣਗੇ ਮੇਰੇ ਖਿਆਲ। ਸਰਦਾਰੀ ਪਦੁੰਮਰ ਸਿੰਘ ਮਲਕ ਕੋਲ ਵੈਨਕੂਵਰ ਸਰੀ ਵਿੱਚ ਵੀ ਇਹ ਜਿਹੜੇ ਉਹਨਾਂ ਦੇ ਕਾਲਜ ਦੀ ਲਾਇਬ੍ਰੇਰੀ ਵੱਲੋਂ ਉਹਨਾਂ ਵੱਲੋਂ ਵੀ ਸੈੱਟ ਮੰਗਵਾਏ ਗਏ ਹੁਣ, ਨਹੀਂ ਤਾਂ ਪੰਜਾਬ 'ਚੋਂ ਮੰਗਵਾਏ ਜਾ ਸਕਦੇ ਨੇ। ਤੋ ਇਹ ਤੁਹਾਡੇ ਵੀਰ ਦੀ ਕਾਫੀ ਸਾਲਾਂ ਦੀ ਮਿਹਨਤ ਹੈ। ਮੈਂ ਪਰ ਆਪਣੇ ਆਪ ਨੂੰ ਵਿਦਵਾਨ ਨਹੀਂ, ਅਜੇ ਵੀ ਸਿੱਖੀ ਦਾ ਇੱਕ ਛੋਟਾ ਜਿਹਾ ਤਾਲਿਬ ਸਟੂਡੈਂਟ ਸਮਝਦਾ ਹਾਂ ਅਤੇ